ਲੱਗਾ ਨੇ ਲੱਗਾ ਨੇ ਤੁਹਾਡਾ ਨਾਮ ਪਿਤਾ ਜੀ ਦਾ ਨਾਮ ਅਮਰਜੀਤ ਸਿੰਘ। ਅਮਰਜੀਤ बेच सकती है ना, खरीद सकती है ना, फिट कर सकती है ना, यूज कर सकती है। फरवरी के ऑर्डर ने जे कोई 31 एज जी उन्हें जारी की हदायत ਜਿਹੜੇ ਇੰਸਟਰਕਸ਼ਨਸ ਜਾਰੀ ਕੀਤੀਆਂ ਉਹਦੀ ਉਲੰਘਣਾ ਕਰਦਾ ਕੋਈ ਬੰਦਾ, ਫੇਲੀਅਰ ਟੂ ਕੰਪਲਾਈ ਵਿਦ ਦਾ ਪ੍ਰੋਵੀਜ਼ਨ ਆਫ 21, 22 ਔਰ ਸੈਕਸ਼ਨ 31A ਇਹਦੇ ਵਿੱਚ ਹੈ ਆ ਲਿਖਦੇ ਟਰ ਸ਼ੈਲ ਮੈਨੂਫੈਕਚਰ ਸੈਲ ਪਰਚੇਜ਼ ਫਿਟ ਔਰ ਯੂਜ਼ ਮਲਟੀ-ਟੋਨ ਹਾਰਨਸ, ਪ੍ਰੈਸ਼ਰ ਹਾਰਨ ਐਂਡ ਕਰੈਕਰ ਸਾਊਂਡ ਐਮਿਟਿੰਗ ਸਾਇਲੈਂਸਰਸ ਡਿਵਾਈਸਿਸ ਵਿਦ दे सकता। तो अगे की सज़ा दसदा तुहानूं 31 पावरां ने जिवें कि तुसीं जाणदे ही हो कि एयर विच पोल्यूशन जिहड़ा हैगा वो प्रैशर हॉर्नां दे जरिए बहुत फैलदा। तां जिहड़ा दी एयर प्रिवेंशन एंड कंट्रोल ऑफ पोल्यूशन एक्ट 1981 है उहदी धारा 21, धारा 22 ਅਤੇ ਧਾਰਾ 31A ਦੇ ਮੁਤਾਬਕ ਜਿਹੜਾ ਸਾਡਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨਾਂ ਨੂੰ ਅਧਿਕਾਰ ਹੈ ਕਿ ਉਹ ਇੰਸਟਰਕਸ਼ਨਸ ਜਾਰੀ ਕਰ ਸਕਦੇ ਆ, ਰੂਲ ਫਰੇਮ ਕਰ ਸਕਦੇ ਆ। ਉਹਨਾਂ ਦੇ ਤਹਿਤ ਉਹਨਾਂ ਵੱਲੋਂ ਇੱਕ ਰੂਲ ਫਰੇਮ ਹੋਇਆ ਕਿ ਕੋਈ ਵੀ ਇੰਡੀਵਿਜੂਅਲ ਵਿਅਕਤੀ ਜਾਂ ਕੋਈ ਏਜੰਸੀ ਨਾ ਤਾਂ ਅਜਿਹੀ ਜਿਹੜੇ ਸਾਇਲੈਂਸਰਸ ਹੈਗੇ ਆ ਜਿਹੜੇ ਐਮਿਟਡ ਸਾਇਲੈਂਸਰਸ ਨੇ ਉਹਨਾਂ ਨੂੰ ਨਾ ਤਾਂ ਮੈਨੂਫੈਕਚਰ ਕਰ ਸਕਦੇ ਆ, ना सेल कर सकते हैं, ना परचेज कर सकते हैं, ना उन्होंने यूज़ कर सकते हैं। तो उहदे संबंध विच एक ऑर्डर जिहड़ा साडे पंजाब पोल्यूशन कंट्रोल बोर्ड वालों निकलिया उहदे विच ये जिहड़ियां गल्लां मैं दसियां कि कोई भी व्यक्ति जां कोई एजेंसी इदां नहीं कर सकती। जेकर कोई व्यक्ति इन्हां रूल्स की उलंघना करता है तो उलंघना करन ते जिहड़ी इस एक्ट की धारा 37A है उसके मुताबिक उस उलंघना करने वाले व्यक्ति को घट्टो घट्ट 1.5 साल की जो कि 6 साल तक हो सकती है कैद और 5000 रुपये प्रति दिन जुर्माना जो मानयोग अदालत ने तय करना है कि उन्हें वो कदों तो जोड़ा है वो तय करना फिक्स करना कि कदों तो कदों तक जोड़ा जुर्माना लिया जाएगा। सो ਇਹਦੇ ਨਾਲ ਤੁਸੀਂ ਦੇਖੋ कि एक ਅਜਿਹੀ मतलब कार्रवाई है ਜਿਹੜੀ ਸਾਡੇ सीनियर सिटीजन ਨੂੰ ਸਾਡੇ छोटे छोटे ਬੱਚਿਆਂ ਨੂੰ ਇੱਕਦਮ ਦਹਿਲਾ ਦਿੰਦੀ ਹੈ। मोटरसाइकिल का कोई ਅਜਿਹਾ बुलेट का पटाखा ਵਜਾਉਂਦਾ जिस नाल ਸਾਡੇ ਜਿਹੜੇ सीनियर सिटीजन बजुर्ग ने वो एकदम ਜਿਹੜਾ कंब के डिग जाते हैं, डर जाते हैं। कोई ਜਿਹੜਾ ਕਿਸੇ ਦਾ दिल कमज़ोर है व्यक्ति का कमज़ोर दिल वाले व्यक्ति को ये बहुत डेंजरस है। इस तरह छोटे बच्चों को बड़ा डेंजरस है। सो मैं तुहाडे माध्यम राही अपने सारे इस चैनल में देख रहे दर्शकों को अपील करदा कि आपां इस समाज विचों इस कोड़ नूं कढीए। तुहाडे आले दुआले तुहाडे महल्ले विच तुहाडे किते
ਵਾਕਫਕਾਰ ਨੇ ਜੇਕਰ ਅਜਿਹੀ ਕੋਈ ਗਲਤੀ ਕੀਤੀ ਹੋਈ ਹੈ ਤਾਂ ਆਪਾਂ ਉਹਨਾਂ ਨੂੰ ਅਵੇਅਰ ਕਰੀਏ ਕਿ ਅਜਿਹੇ ਜਿਹੜੀਆਂ ਚੀਜ਼ਾਂ ਇਹਨੂੰ ਆਪਾਂ ਬੰਦ ਕਰੀਏ। ਕਾਨੂੰਨ ਦੇ ਵਿੱਚ ਜਿਹੜਾ ਇਹ ਇਸ ਚੀਜ਼ ਦਾ ਜਿਹੜਾ ਕਾਨੂੰਨ 'ਚ ਜਿਹੜੀਆਂ ਚੀਜ਼ਾਂ ਦਰਜ ਨੇ ਉਹ ਮੈਂ ਦੱਸਿਆ ਕਿ 1.5 ਸਾਲ ਤੋਂ ਲੈ ਕੇ 6 ਸਾਲ ਤੱਕ ਦੀ ਕੈਦ ਤੇ 5000 ਰੁਪਏ ਰੋਜ਼ਾਨਾ ਜਿਹੜਾ ਜੁਰਮਾਨਾ ਹੈ ਇਹ ਹੋਏਗਾ ਜੇਕਰ ਕੋਈ ਵਿਅਕਤੀ ਆਪਣੇ ਬੁਲਟ ਦਾ ਜਿਹੜਾ ਕੰਪਨੀ ਦੁਆਰਾ ਫਿਟਡ ਸਾਇਲੈਂਸਰ ਹੈ ਉਹਨੂੰ ਮੋਡੀਫਾਈ ਕਰਕੇ ਆਪਦਾ ਕੋਈ ਨਵਾਂ ਸਾਇਲੈਂਸਰ ਲਾ ਕੇ ਕੋਈ ਜ਼ਿਆਦਾ ਆਵਾਜ਼ ਵਾਲਾ ਚਲਾਉਂਦਾ ਤੇ ਪਟਾਕੇ ਮਾਰਦਾ, ਅਜਿਹੇ ਨੂੰ ਜਿਹੜਾ ਵਿਅਕਤੀ ਨੂੰ ਇਹ ਜਿਹੜੀ ਕੈਦ ਦਾ ਪ੍ਰੋਵੀਜ਼ਨ ਹੈ। ਸੋ ਸਮਾਜ ਵਿੱਚੋਂ ਇਸ ਕੋਡ ਨੂੰ ਕੱਢਣ ਵਾਸਤੇ ਅਸੀਂ ਲੁਧਿਆਣਾ ਪੁਲਿਸ ਬਹੁਤ ਯਤਨ ਕਰ ਰਹੀ ਹੈ। ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਵੱਲੋਂ ਵੀ ਇੱਕ ਸਪੈਸ਼ਲ 25 ਤਰੀਕ ਨੂੰ ਇਸੇ ਸੰਬੰਧ ਵਿੱਚ 144 CRPC ਦੀਆਂ ਪਾਵਰਾਂ ਨੂੰ ਐਕਸਰਸਾਈਜ਼ ਕਰਦੇ ਹੋਏ ਉਹਨਾਂ ਨੇ ਇੱਕ ਹੁਕਮ ਕੱਢਿਆ ਕਿ ਜੇਕਰ ਕੋਈ ਇਸ ਤਰ੍ਹਾਂ ਬੁਲਟ ਦੇ ਪਟਾਕੇ ਜਾਂ ਪ੍ਰੈਸ਼ਰ ਹਾਰਨ ਵਗੈਰਾ ਚਲਾਏਗਾ ਤਾਂ ਉਹਨੂੰ ਜਿਹੜਾ ਹੈਗਾ 144 ਵਿੱਚ ਉਹਨਾਂ ਨੇ ਵਰਜਿਆ ਤੇ ਗਲਤੀ ਕਰਨ ਤੇ ਜਿਹੜੀ ਨਾਲ 188 IPC ਦਾ। ਦੋ ਸਵਾਲ, ਕਿਸੇ ਨੇ ਕੰਪਲੇਂਟ ਕਰਨੀ ਹੋਵੇ, ਕੋਈ ਤੰਗ ਕਰ ਰਿਹਾ ਹੋਵੇ ਬੁਲਟ ਪਟਾਕੇ ਮਾਰਦਿਆਂ ਦਾ, ਉਹ ਕਿੱਥੇ ਕੰਪਲੇਂਟ ਕਰ ਸਕਦਾ? ਮੈਂ ਤੁਹਾਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਕਿ ਅਜਿਹੀ ਕੋਈ ਵੀ ਗਤੀਵਿਧੀ ਗੈਰ ਕਾਨੂੰਨੀ ਗਤੀਵਿਧੀ ਜੇ ਕੋਈ ਇਸ ਤਰ੍ਹਾਂ ਦਾ ਸਲੈਂਸਰ ਲਾ ਕੇ ਇਹੋ ਜਿਹੇ ਪਟਾਕੇ ਵਜਾਉਂਦਾ ਫਿਰਦਾ ਜਾਂ ਤੁਹਾਡੇ ਨੇੜੇ ਕੋਈ ਦੁਕਾਨਦਾਰ ਭਰਾ ਕੋਈ ਇਸ ਤਰ੍ਹਾਂ ਦੇ ਸਲੈਂਸਰ ਚੇਂਜ ਕਰਦਾ, ਇਸ ਸੰਬੰਧੀ ਤੁਸੀਂ ਜਾਣਕਾਰੀ ਸਾਡੇ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਦੇ ਫੇਸਬੁੱਕ ਪੇਜ ਤੇ, ਸਾਡੇ ਟ੍ਰੈਫਿਕ ਪੁਲਿਸ ਲੁਧਿਆਣਾ ਦੇ ਫੇਸਬੁੱਕ ਪੇਜ ਤੇ, ਸਾਡੇ ਟਵਿੱਟਰ ਤੇ, ਸਾਡੇ ਇੰਸਟਾਗ੍ਰਾਮ ਤੇ ਤੁਸੀਂ ਕਿਸੇ ਵੀ ਮਾਧਿਅਮ ਰਾਹੀਂ ਸਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਦੇ ਸਕਦੇ ਹੋ। ਤੁਸੀਂ ਸਾਡੇ ਜਿਹੜੇ ਸਾਡਾ ਟ੍ਰੈਫਿਕ ਦਾ ਜਿਹੜਾ ਨੰਬਰ ਹੈ ਟੋਲ ਫ੍ਰੀ ਨੰਬਰ ਹੈ 01611073 ਤੇ ਵੀ ਦੇ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਸੂਚਨਾ ਹੈ ਉਹਨੂੰ ਵੀ ਅਸੀਂ ਗੁਪਤ ਰੱਖਾਂਗੇ ਤੇ ਤੁਸੀਂ ਲੁਧਿਆਣਾ ਪੁਲਿਸ ਦਾ ਸਾਥ ਦਿਓ ਤਾਂ ਕਿ ਆਪਾਂ ਸਮਾਜ 'ਚੋਂ ਜਿਹੜਾ ਇਹ ਗੰਦਗੀ ਦਾ ਕੋੜ ਹੈ ਇਹਨੂੰ ਆਪਾਂ ਰਲ ਕੇ ਕੱਢ ਸਕੀਏ ਅਤੇ ਅਸੀਂ ਆਪਣੇ ਸ਼ਹਿਰਾਂ ਨੂੰ, ਆਪਣੇ ਸਟੇਟ ਨੂੰ ਤੇ ਆਪਣੇ ਦੇਸ਼ ਨੂੰ ਪ੍ਰਦੂਸ਼ਣ ਮੁਕਤ ਸ਼ਹਿਰ, ਪ੍ਰਦੂਸ਼ਣ ਮੁਕਤ ਦੇਸ਼ ਬਣਾਉਣ 'ਚ ਕਾਮਯਾਬ ਹੋ ਸਕੀਏ। ਥੈਂਕ ਯੂ।